ਬਠਿੰਡਾ ਚ ਸਥਿਤ ਕੇਂਦਰੀ ਜੇਲ੍ਹ ਚ ਦੋ ਕੈਦੀਆਂ ਚ ਆਪਸ ਚ ਲੜਾਈ ਹੋ ਗਈ ਜਿਸ ਚ ਇੱਕ ਕੈਦੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਕੈਦੀ ਨੇ ਦੱਸਿਆ ਕਿ ਦੂਜੇ ਕੈਦੀ ਨੇ ਤੇਜ਼ਧਾਰ ਹਥਿਆਰ ਨਾਲ ਮੇਰੇ ਤੇ ਕਈ ਹਮਲੇ ਕੀਤੇ ਪਰ ਹੈਰਾਨੀ ਵਾਲੀ ਗੱਲ ਇੱਥੇ ਇਹ ਹੈ ਕਿ ਕੈਦੀ ਨੇ ਜੇਲ੍ਹ ਪ੍ਰਸ਼ਾਸਨ ਤੇ ਨਸ਼ਾ ਵੇਚਣ ਦੇ ਗੰਭੀਰ ਇਲਜ਼ਾਮ ਲਗਾਏ ਨੇ। ਉੱਥੇ ਹੀ ਕੈਦੀ ਸੰਦੀਪ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਜੋ ਚੀਜ਼ ਬਠਿੰਡਾ 'ਚ ਨਹੀਂ ਮਿਲਦੀ ਉਹ ਜੇਲ੍ਹ ਵਿੱਚ ਸੌਖ ਨਾਲ ਮਿਲ ਜਾਂਦੀ ਹੈ ਜੋ ਕਿ ਉੱਥੇ ਮੁਲਾਜ਼ਮ ਲਿਆ ਕੇ ਦਿੰਦੇ ਨੇ। 500 ਰੁਪਏ ਦਾ ਬੀੜੀ ਮੰਡਲ ਮਿਲਦਾ ਹੈ, ਚਿੱਟਾ ਸਮੈਕ, ਅਫੀਮ, ਜੋ ਮਰਜ਼ੀ ਕੁਝ ਲੈ ਲਓ ਮੁਲਾਜ਼ਮ ਲਿਆ ਕੇ ਦਿੰਦੇ ਨੇ। ਉਹਨਾਂ ਨੇ ਖਾਸ ਵਿਅਕਤੀ ਨੂੰ ਰੱਖਿਆ ਹੋਇਆ ਤੇ ਅੱਗੇ ਸਪਲਾਈ ਕਰਦਾ, ਜੇਕਰ ਅਸੀਂ ਬੋਲਦੇ ਹਾਂ ਤਾਂ ਸਾਨੂੰ ਮਾਰਦੇ ਨੇ। ਇਸ ਮੌਕੇ ਕੈਦੀ ਨੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਕਈ ਵੱਡੇ ਰਾਜ਼ ਖੋਲੇ ਤੇ ਕੈਦੀ ਦੀ ਕਹੀ ਇਹਨਾਂ ਗੱਲਾਂ ਨੇ ਪੁਲਿਸ ਪ੍ਰਸ਼ਾਸਨ ਤੇ ਜੇਲ੍ਹ ਪ੍ਰਸ਼ਾਸਨ ਤੇ ਕਈ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ। ਮਾਮਲਾ ਸਰ 28 ਤਰੀਕ ਦੀ ਗੱਲ ਹੈ ਜੀ। ਸਵੇਰ ਮੈਂ ਉੱਠਿਆ, ਮੇਰੇ ਨਾਲ ਦਰਸ਼ਨ ਕੁਮਾਰ ਹੈ ਜੀ, ਰੋਦੂ ਦਾ ਬਾਣੀ ਪਿੰਡ ਦਾ ਮੁੰਡਾ, ਉਹ ਮੇਰੇ ਨਾਲ ਲੜ ਪਿਆ ਜੀ, ਹੱਥੋਂ ਪਾਈ ਹੋ ਗਈ ਜੀ, ਸਾਡੀ ਹੱਥੀ ਪਾਈ ਹੋ ਗਈ। ਜਦੋਂ ਪੁਲਿਸ ਆ ਗਈ, ਮਨਜੀਤ ਸਿੰਘ ਵੀ ਸੀ ਨਾਲ, ਡਿਪਟੀ ਸਾਹਿਬ, ਉਹ ਸਾਨੂੰ ਚੱਕਰ 'ਚ ਲੈ ਗਿਆ। ਚੱਕਰ 'ਚ ਲਿਆ ਕੇ ਮੈਨੂੰ ਇਕੱਲੇ ਨੂੰ ਮੁੱਦਾ ਪਾ ਕੇ ਕੁੱਟਿਆ ਜੀ, ਉਹਨੇ ਪੈਸੇ ਦੇ ਤੇ ਮੈਨੂੰ ਇਕੱਲੇ ਨੂੰ ਮੁੱਦਾ ਪਾ ਕੇ ਕੁੱਟਿਆ ਜੀ। ਚੰਗੀ ਤਰ੍ਹਾਂ ਤਲੀਆਂ ਮੇਰੇ ਹਜੇ ਤੱਕ ਹੱਡੀਆਂ ਉੱਡੀਆਂ 'ਤੇ ਚੰਗੀ ਤਰ੍ਹਾਂ ਮਾਰਿਆ, ਦਰਦ ਆ ਰਿਹਾ ਜੀ। ਤਾਂ ਉੱਥੋਂ ਕਰ ਕੇ ਮੈਨੂੰ ਫਿਰ ਬੰਦ ਕਰਤਾ, ਮੈਨੂੰ ਬੰਦ ਕਰਤਾ। ਮੈਂ ਕਿਹਾ ਵੀ ਜਨਾਬ, ਮੈਂ ਕਿਹਾ ਮੈਨੂੰ ਉੱਧਰ ਬੰਦ ਨਾ ਕਰੋ, ਦੂਸਰੇ ਪਾਸੇ ਬੰਦ ਕਰ ਦਿਓ ਜੇ ਬੰਦ ਹੀ ਕਰਨਾ ਹੈਗਾ। ਅਤੇ ਬੰਦ ਉਹ ਦੂਜੇ ਨੂੰ ਵੀ ਕੀਤਾ, ਪਰ ਉਹਨੂੰ ਕੁੱਟਿਆ ਕਾਟਿਆ ਕੁਛ ਨਹੀਂ, ਉਹਨੇ ਪੈਸੇ ਦਿੱਤੇ ਸੀਗੇ ਉੱਥੇ, ਦੋਨਾਂ ਨੂੰ ਬੰਦ ਕਰਤਾ। ਉਹ ਮਿੰਟ ਅੰਦਰ ਗਿਆ, ਹਜੇ ਬੰਦ ਨਾਲ ਦੇ ਅੰਦਰੋਂ ਕੱਟਰ ਲਿਆ ਹੈਗਾ, ਕੱਟਰ ਲਿਆ ਕੇ ਉਹਨੇ ਪਹਿਲਾਂ ਤਾਂ ਆਪਦੇ ਅੰਦਰ ਹੀ ਮਾਰਿਆ ਹੈਗਾ, ਆਪਦੀ ਚੱਕੀ 'ਚੋਂ ਖੂਨ ਡੁੱਲਦਾ ਆਇਆ ਉਹਦਾ। ਮੈਂ ਬਾਹਰ ਜਿੱਥੇ ਖੜ੍ਹਾ ਸੀ, ਆਉਂਦੇ ਸਰ ਮੇਰੇ ਮਾਰਨ ਲੱਗਿਆ, ਮੇਰੇ ਨਾਲ ਇੱਕ ਦੋ ਮੁੰਡੇ ਖੜ੍ਹੇ ਸੀ, ਉਹਨਾਂ ਨੇ ਬਚਾਅ 'ਚੋਂ ਕੀਤਾ ਤਾਂ ਮੇਰੇ ਇੱਧਰ ਵੱਜਿਆ ਥੋੜ੍ਹਾ ਜਿਹਾ, ਇੰਨੇ 'ਚ ਮੈਂ ਬਚਾਅ ਕਰ ਲਿਆ ਆਪਦਾ, ਧੱਕਾ ਧੁੱਕਾ ਦੇ ਤਾ, ਇੰਨੇ 'ਚ ਮੁਲਾਜ਼ਮ ਆ ਗਏ, ਮੁਲਾਜ਼ਮਾਂ ਨੇ ਫੜਫੜ ਦਿਆ, ਫਿਰ ਉਹਦੀ ਗਾਰਦ ਭੇਜਤੀ ਮੈਨੂੰ ਉੱਥੇ ਹੀ ਰੱਖਿਆ। ਫਿਰ ਵੀ ਫਿਰ ਉਹ ਤੋਂ ਮੈਨੂੰ ਹੋਰ ਕੁੱਟਿਆ ਉਹਨਾਂ ਨੇ, ਦੂਜਿਆਂ ਨੇ, ਬਾਕੀ ਸਾਰੇ ਬੰਦਿਆਂ ਨੇ। ਨਸ਼ੇ ਦਾ ਕੋਈ ਨਸ਼ੇ ਦਾ ਉਹ ਟੱਕਿਆ ਗਿਆ ਸੀ, ਅਸੀਂ ਤਾਂ ਓ ਟੀ ਦੀ ਦਵਾਈ ਲੈਂਦੇ ਹਾਂ ਜੀ, ਉਹ ਨਸ਼ਾ ਛੱਡਣ ਵਾਲੀ ਜੀਭ ਥੱਲੇ ਵਾਲੀ ਗੋਲੀ ਉਹ ਲੈਂਦੇ ਹਾਂ ਜੀ। ਅਤੇ ਉਹ ਬੰਦਾ ਨਸ਼ਾ ਕਰਦਾ ਗਾ ਪੂਰਾ, ਉਹ ਨਸ਼ੇ 'ਚ ਸੀਗਾ, ਉਹਨੇ ਆਪਦੇ ਪਲੇਟ ਮਾਰ ਲਏ, ਮੈਂ ਨਹੀਂ ਮਾਰ ਲੈਂਦਾ, ਇੰਨੇ ਡੂੰਘੇ ਕਟਰ ਕਿ ਖੂਨ ਡੁੱਲਦਾ ਜਾਵੇ ਉਹਨੇ ਮਾਰ ਲਏ। ਸਭ ਕੁਝ ਵਿਕਦਾ ਜੀ, ਟੋਟਲ ਹਰ ਚੀਜ਼, ਜੋ ਚੀਜ਼ ਬਠਿੰਡੇ ਵੀ ਨਹੀਂ ਮਿਲਦੀ ਨਾ, ਉਹ ਚੀਜ਼ ਵੀ ਮਿਲਦੀ ਹੈ ਉੱਥੇ, ਮੁਲਾਜ਼ਮ ਲਿਆ ਕੇ ਦਿੰਦੇ ਆ ਜੀ ਸਾਰਾ ਕੁਛ। 500 ਰੁਪਏ ਦਾ ਬੰਡਲ ਹੈ, 1000 ਰੁਪਏ 'ਚ ਦੋ ਬੰਡਲ ਕੇ ਜਰਦੇ ਦੀ ਕੁੜੀ ਲਿਆ ਦਿੰਦੇ ਆ, ਅੱਗੇ ਇਹ 10,000 ਦਾ ਵਿਕਦਾ ਤਿੰਨ ਚੀਜ਼ਾਂ, ਚਿੱਟਾ ਚੁੱਟਾ ਸਾਰਾ ਕੁਛ, ਚਿੱਟਾ ਸਮੈਕ, ਅਫੀਮ, ਜੋ ਮਰਜ਼ੀ ਕੁਛ ਲੈ ਲਓ ਜੀ, ਸਭ ਕੁਛ ਮਿਲਦਾ, ਸਭ ਕੁਛ ਮਿਲਦਾ, ਸਭ ਕੁਛ ਮਿਲਦਾ। ਮੁਲਾਜ਼ਮ ਲਿਆ ਕੇ ਦਿੰਦੇ ਆ, ਖਾਸ ਬੰਦਿਆਂ ਨੂੰ ਪੱਟ ਰੱਖਿਆ ਉਹਨਾਂ ਨੂੰ ਲਿਆ ਦਿੰਦੇ ਆ, ਉਹ ਅੱਗੇ ਹੱਥ ਦੇ ਹਿਸਾਬ ਨਾਲ ਮਹਿੰਗਾ ਕਰਕੇ ਵੇਚਦੇ ਜੀ, ਆਹ ਕੰਮ ਚੱਲਦਾ ਜੀ। ਜੇ ਸਾਡੇ ਵਰਗਾ ਕੋਈ ਕੁਛ ਕਹਿੰਦਾ ਤਾਂ ਉੱਠਦੇ ਆ ਜੀ, ਵਹਿ ਪੈਂਦੇ ਆ ਜੀ। ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।